ਕਈ ਵਾਰੀ ਕਿਹਨੂੰ ਤਾਂ ਡਰ ਹੀ ਲੱਗੇ ਦੇਖ ਸਕਦੇ ਹੋ ਓਹੋ ਕਿਆ ਬਾਤ ਹੈ ਕਹਿੰਦੇ ਦੇਖੀ ਦਾ ਨਹੀਂ ਹੁੰਦਾ ਦਰਸ਼ਕੋ ਦੇਖ ਰਹੇ ਹੋ ਤੁਸੀਂ ਕਿੰਨੀ ਬਖੂਬੀ ਤਰ੍ਹਾਂ ਉਹ ਚਲਾ ਰਹੀ ਹੈ ਜਿਵੇਂ ਪ੍ਰੋਫੈਸ਼ਨਲ ਹੁੰਦੀ ਹੈ ਕਿਵੇਂ ਸ਼ੌਂਕ ਪਿਆ ਕੀ ਆਇਆ ਮਨ ਦੇ ਵਿੱਚ ਕਿ ਮੈਂ ਵੀ ਕਰਨਾ ਵਾ ਮੇਰਾ ਦਿਲ ਕਰ ਪਿਆ ਵੀ ਹੈ ਨਾ ਪਾਪਾ ਨੂੰ ਮੈਂ ਵੈਲਡਿੰਗ ਕਰਦੇ ਦੇਖ ਸੀ ਸੀਗੀ ਜਦੋਂ ਮੇਰਾ ਮਨ ਕਰਦਾ ਸੀਗਾ ਵੀ ਮੈਂ ਵੀ ਕਰਾਂ ਤਾਂ ਮੇਰਾ ਐਵੇਂ ਸ਼ੌਂਕ ਉੱਠ ਪਿਆ ਵੀ ਮੈਂ ਵੀ ਕਰਨਾ ਹੈਗਾ 9 ਸਾਲ ਦੀ ਉਮਰ ਹੈ ਨਾ ਤੁਹਾਡੀ ਸਹੀ ਕਹਿ ਰਹੀ ਹਾਂ ਮੈਂ ਹਾਂ ਮੈਂ ਬ੍ਰਾਊਨ ਕੁੜੀਆਂ ਨੂੰ ਚੈਲੰਜ ਦੇਣਾ ਚਾਹੁੰਦੀ ਹਾਂ ਕਿਉਂਕਿ ਉਹ ਵੀ ਕੰਮ ਕਰਦੀਆਂ ਨੇ ਆਪਣੇ ਪਾਪਾ ਨਾਲ ਕੰਮ ਕਰਦੀਆਂ ਇਸ ਕਰਕੇ ਮੈਨੇ ਵੀ ਸੋਚਿਆ ਵੀ ਮੈਂ ਵੀ ਆਪਣੇ ਪਾਪਾ ਨਾਲ ਕੰਮ ਕਰਨਾ ਹੈਗਾ ਇਹ ਚੀਜ਼ ਆ ਗਈ ਹੋਰ ਕੀ ਸਿੱਖਣਾ ਫਿਰ ਪਾਪਾ ਤੋਂ ਅੱਗੇ ਮੈਨੂੰ ਇੱਕ ਉਧਰ ਮਸ਼ੀਨ ਹੈਗੀ ਹਾਈਡ੍ਰੋਲਿਕ ਉਹ ਮੈਨੇ ਸਿੱਖਣੀ ਹੈ ਉਹ ਮੈਨੂੰ ਆਉਂਦੀ ਹੈਗੀ ਫਿਰ ਇੱਕ ਮੈਨੇ ਆਹ ਚੀਜ਼ ਸਿੱਖਣੀ ਹੈ ਰੇਤ ਮਸ਼ੀਨ ਇੱਕ ਮੈਨੇ ਗ੍ਰੈਂਡਰ ਚਲਾਉਣਾ ਸਿੱਖਣਾ ਹੈਗਾ ਮੰਮਾ ਨੇ ਪਾਪਾ ਨੂੰ ਬਹੁਤ ਕਿਹਾ ਵੀ ਨਾ ਰਹਿਣ ਦੋ ਜਵਾਕੜੀ ਹੈ ਲੇਕਿਨ ਪਾਪਾ ਨੇ ਕਿਹਾ ਵੀ ਨਹੀਂ ਚੱਲ ਮਨ ਕਰਦਾ ਤਾਂ ਸਿਖਾ ਵੀ ਦਿੰਦੇ ਆਂਗੇ ਟੀਚਰਸ ਨੂੰ ਪਤਾ ਕਿ ਜੋਇਆ ਵੀ ਕੰਮ ਕਰਦੀ ਹੈ ਹਾਂਜੀ ਉਹਨਾਂ ਨੂੰ ਵੀ ਪਤਾ ਹੈ ਪ੍ਰੇਜ਼ ਹੁੰਦੀ ਹੋਏਗੀ ਤੁਹਾਡੀ ਹਾਂਜੀ ਤੇ ਫਰੈਂਡਸ ਦਾ ਕੀ ਕਹਿਣਾ ਫਰੈਂਡਸ ਨਹੀਂ ਕਹਿੰਦੀਆਂ ਜੋਇਆ ਯਾਰ ਤੂੰ ਕਿੱਥੇ ਪੈ ਗਈ ਕਿਹੜੇ ਕੰਮਾਂ 'ਚ ਪੈ ਗਈ ਮੈਂ ਉਹਨਾਂ ਨੂੰ ਕਹਿੰਦੀ ਹਾਂ ਵੀ ਤੁਸੀਂ ਜੋ ਮਰਜ਼ੀ ਬੋਲਣਾ ਬੋਲੋ ਮੈਂ ਤਾਂ ਆਪਣਾ ਹਨੇ ਡੈਡੀ ਨਾਲ ਕਰਾਂਗੀ ਅੱਛਾ ਆਹ ਕਿੰਨੇ ਪ੍ਰਕਾਰ ਦੀ ਹੁੰਦੀ ਹੈ ਪਾਪਾ ਦਾ ਕੁਐਸਚਨ ਹੈ ਇਹ ਦੱਸੋ ਇਹ ਇਹ ਹੁੰਦੀ ਹੈ ਕਿ ਇੱਕ ਤਾਂ ਹੁੰਦੀ ਆਪਣੀ 10 ਨੰਬਰ ਰਾਡ ਉਹ ਹੁੰਦੀ ਹੈ ਡੇਲੀ ਕੰਮ ਕਰਨ ਦੇ ਆ ਡੈਡੀ ਇੱਕ ਹੁੰਦੀ ਹੈ 12 ਨੰਬਰ ਰਾਡ ਉਹ ਬਰੀਕੀ ਕੰਮ ਕਰਨ ਵਾਸਤੇ ਇੱਕ ਆ ਹੁੰਦੀ ਹੈ 8 ਨੰਬਰ ਰਾਡ ਉਹ ਮੋਟਾ ਕੰਮ ਕਰਨ ਵਾਸਤੇ ਦੋਸਤ ਵੀ ਆਉਂਦੇ ਨੇ ਰਿਸ਼ਤੇਦਾਰ ਵੀ ਆਉਂਦੇ ਨੇ ਕੀ ਜਵਾਬ ਦਿੰਦੇ ਉਹ ਕਹਿੰਦੇ ਯਾਰ ਤੂੰ ਕਿਉਂ ਜਵਾਕਾਂ ਨੂੰ ਪੁੱਠੇ ਕੰਮਾਂ 'ਚ ਪਾਉਂਦਾ ਮੈਂ ਉਹਨਾਂ ਨੂੰ ਕਹਿਣਾ ਵੀ ਕੋਈ ਗੱਲ ਨਹੀਂ ਤੁਸੀਂ ਆਪਣੀ ਜਗ੍ਹਾ ਸਹੀ ਹੈ ਤੁਸੀਂ ਮਹਿੰਗੇ ਸਕੂਲਾਂ 'ਚ ਜਵਾਕਾਂ ਨੂੰ ਪੜ੍ਹਾ ਸਕਦੇ ਹੋਗੇ ਮਹਿੰਗੀ ਕੁਆਲੀਫਿਕੇਸ਼ਨ ਤੁਸੀਂ ਦੇ ਸਕਦੇ ਹੋਗੇ ਮੈਂ ਨਹੀਂ ਦੇ ਸਕਦਾ ਮੈਂ ਆਪਣੇ ਬੱਚੇ ਨੂੰ ਆਪਣੇ ਨਾਲ ਕਿੱਤੇ ਨਾਲ ਜੋੜ ਰਿਹਾਗਾ ਅੱਗੇ ਇਹਨਾਂ ਦੀ ਕਿਸਮਤ ਹੈਗੀ ਮੈਂ ਕਿੱਤੇ ਨਾਲ ਤਾਂ ਜੋੜ ਰਿਹਾ ਇਹਨਾਂ ਨੂੰ ਅੱਜ ਆਪਾਂ ਬੱਚਿਆਂ ਨੂੰ ਢਿੱਲੇ ਛੱਡ ਦਿੰਦੇ ਹੈਗੇ ਅੱਜ ਆਪਾਂ ਇਹਨਾਂ ਨੂੰ ਇੱਧਰ ਨਹੀਂ ਲਾਉਂਦੇ ਹੈਗੇ ਆਪਣੇ ਕੋਲ ਉਨੀ ਕੁਆਲੀਫਿਕੇਸ਼ਨਾਂ ਦੇਣ ਵਾਸਤੇ ਪੈਸੇ ਨਹੀਂ ਹੈਗੇ ਤਾਂ ਕੱਲ੍ਹ ਨੂੰ ਨਸ਼ਿਆਂ ਵੱਲ ਹੀ ਜਾਣਗੇ ਪਰ ਮੈਂ ਇਹਨੂੰ ਆਈਸ ਡਾਕਟਰ ਬਣਾਉਣਾ ਹੈਗਾ ਹਾਂ ਆਈਸ ਡਾਕਟਰ ਬਣਾਉਣਾ ਹੈ ਮੈਨੇ ਇਹਨੂੰ ਇਹ ਅੱਖਾਂ ਦਾ ਡਾਕਟਰ ਬਣ ਕੇ ਹੀ ਮੈਨੂੰ ਕਹਿ ਰਹੀ ਸੀ ਮੈਂ ਅੱਖਾਂ ਡਾਕਟਰ ਬਣਾ ਪਰ ਮੈਂ ਡਾਕਟਰ ਕਿਉਂ ਬਣਨਾ ਫਿਰ ਕਿਉਂਕਿ ਮੇਰੇ ਪਾਪਾ ਦੇ ਅੱਖਾਂ 'ਚ ਪਾਣੀ ਆ ਜਾਂਦਾ ਉਹਨਾਂ ਦੇ ਅੱਖਾਂ 'ਚ ਕਚਰਾ ਪੈ ਜਾਂਦਾ ਮੈਨੂੰ ਬਹੁਤ ਫੀਲ ਹੁੰਦਾ ਹੈਗਾ ਵੀ ਮੈਂ ਅੱਖਾਂ 'ਚ ਕਚਰਾ ਕੱਢਾਂਗੀ ਸਤਿ ਸ਼੍ਰੀ ਅਕਾਲ ਜੀ ਤੁਸੀਂ ਵੇਖ ਰਹੇ ਹੋ ਪੰਜਾਬ ਨਿਊਜ਼ ਮੈਂ ਤੁਹਾਡੇ ਨਾਲ ਖੁਸ਼ਬੂ ਸ਼ਰਮਾ ਦੋਸਤੋ ਦੇਖ ਰਹੇ ਹੋਗੇ ਅੱਜ ਇੱਕ ਵੈਲਡਿੰਗ ਦੀ ਦੁਕਾਨ ਦੇ ਵਿੱਚ ਮੌਜੂਦ ਹਾਂ ਸਮਾਣਾ ਦੇ ਵਿੱਚ ਪਹੁੰਚੇ ਹਾਂ ਅੱਜ ਦੀ ਵੀਡੀਓ ਬਹੁਤ ਜ਼ਿਆਦਾ ਮੈਂ ਕਹਾਂਗੀ ਤੁਹਾਨੂੰ ਵੀ ਕਹੇਗੀ ਕਿ ਐਕਸਾਈਟ ਕਰ ਦੇਗੀ ਕਿ ਯਾਰ ਇਹ ਕੀ ਚੀਜ਼ ਹੈ ਮਤਲਬ ਕਿ ਇੱਕ ਤੁਸੀਂ ਪਹਿਲਾਂ ਕੁੜੀਆਂ ਦੀ ਵੀਡੀਓ ਦੇਖੀ ਹੋਣੀ ਜਿਹੜੀ ਹੈ ਗੁਰਾਇਆਂ ਕੋਲ ਰਹਿੰਦੀਆਂ ਨੇ ਦੋ ਬ੍ਰਾਊਨ ਕੁੜੀਆਂ ਜਿਨ੍ਹਾਂ ਦੀ ਤੁਸੀਂ ਵੀਡੀਓ ਵਾਇਰਲ ਹੁੰਦੀ ਵੇਖੀ ਹੋਏਗੀ ਕਿ ਹਾਂ ਇੰਨੀ ਉਮਰ ਦੇ ਵਿੱਚੋਂ ਕੁੜੀਆਂ ਜਿਹੜੀਆਂ ਨੇ ਵੈਲਡਿੰਗ ਕਰਦੀਆਂ ਨੇ ਪਰ ਅੱਜ ਜਿਹੜੀ ਮੈਂ ਧੀ ਦੇ ਨਾਲ ਮਿਲਾਉਣ ਜਾ ਰਹੀ ਹਾਂ ਦੱਸਦਾ ਉਹਨੀ ਉਮਰ ਸਿਰਫ ਔਰ ਸਿਰਫ 9 ਸਾਲ ਦੀ ਹੈ ਅਤੇ 9 ਸਾਲ ਦੇ ਬੱਚੇ ਨੂੰ ਕੀ ਪਤਾ ਹੁੰਦਾ ਤੁਸੀਂ ਵੀ ਸੋਚ ਸਕਦੇ ਹੋ ਛੋਟੇ ਛੋਟੇ ਹੱਥ ਹੁੰਦੇ ਆ ਕਹਿ ਸਕਦੇ ਕੁੜੀ ਦੀ ਗੱਲ ਕਰ ਰਹੀ ਹਾਂ ਈਵਨ ਮੁੰਡਾ ਵੀ ਨਹੀਂ ਹੈਗਾ ਸੋਫਟ ਸੋਫਟ ਹੱਥ ਹੁੰਦੇ ਕੁੜੀਆਂ ਦੇ ਤਾਂ ਕਹਿ ਸਕਦੇ ਹੋ ਛੂਈ ਮੂਈ ਕਿਹਾ ਜਾਂਦਾ ਜਿਹਨਾਂ ਨੂੰ ਪਰ ਉਹ ਛੂਈ ਮੂਈ ਨਹੀਂ ਹੈਗੀ ਉਹ ਕਹਿੰਦੀ ਕਿ ਜਿਹੜਾ ਮਰਜ਼ੀ ਆ ਜਾਏ ਚੈਲੇਂਜ ਵੀ ਕਰਦੀ ਹੈ ਗੱਲਾਂ ਬਾਤਾਂ ਕਰਾਂਗੇ ਮਿਲਵਾਉਂਦੇ ਹਾਂ ਤੁਹਾਨੂੰ ਉਹਨਾਂ ਨਾਲ ਨਾਮ ਬਹੁਤ ਪਿਆਰਾ ਕੁੜੀ ਦਾ ਨਾਮ ਹੈਗਾ ਜ਼ੋਇਆ ਅਤੇ ਜ਼ੋਇਆ ਜਿਹੜੀ ਹੈ ਵੈਲਡਿੰਗ ਕਰਦੀ ਹੈ ਦੇਖੋ ਪਹਿਲਾਂ ਤਾਂ ਦੇਖਣ 'ਚ ਕਿੰਨੀ ਪਿਆਰੀ ਹੈ ਔਰ ਲੱਗਦਾ ਤੁਹਾਨੂੰ ਇੰਨੀ ਪਿਆਰੀ ਕੁੜੀ ਜਿਹੜੀ ਹੈ ਵੈਲਡਿੰਗ ਕਰਦੀ ਹੋਈ ਯਾਨੀ ਇੰਨਾ ਹਾਰਡ ਕੰਮ ਜਿਹੜਾ ਉਹ ਕਰਦੀ ਹੋਏਗੀ ਸਾਡੇ ਵਰਗਾ ਵੀ ਪਹਿਲਾਂ ਸੋਚਦਾ ਹੈ ਸਾਡੇ ਘਰ ਦੇ ਤਾਂ ਕਹਿੰਦੇ ਵੀ ਦੇਖਣਾ ਨਹੀਂ ਹੈਗਾ ਇਹਦੀ ਤਰਫ ਅੱਖਾਂ ਖਰਾਬ ਹੋ ਜਾਂਦੀਆਂ ਨੇ ਮਤਲਬ ਕਿ ਇਹ ਕੁੜੀ ਦੇਖ ਲਓ ਛੋਟੀ ਜਿਹੀ ਏਜ ਹੈ ਪਹਿਲਾਂ ਤਾਂ ਜ਼ੋਇਆ ਨਾਲ ਗੱਲਾਂ ਕਰਦੀਆਂ ਜ਼ੋਇਆ ਕਿਵੇਂ ਹੋ ਸਤਿ ਸ਼੍ਰੀ ਅਕਾਲ ਸਤਿ ਸ਼੍ਰੀ ਅਕਾਲ ਠੀਕ ਹੋ ਠੀਕ ਹੋ ਕਿੰਨਾ ਪਿਆਰਾ ਬੋਲਦੀਆਂ ਮਤਲਬ ਗੱਲਾਂ ਬਾਤਾਂ ਕਰਦੇ ਹਾਂ ਮੈਂ ਕਹਿੰਦੀ ਹਾਂ ਵਧੀਆ ਵਧੀਆ ਗੱਲਾਂ ਬਾਤਾਂ ਹੋਣਗੀਆਂ ਵੀਡੀਓ ਨੂੰ ਅੰਤ ਤੱਕ ਵੇਖਣਾ ਤੁਸੀਂ ਅੱਛਾ ਜ਼ੋਇਆ ਮੈਂ ਕਹਿੰਦੀ ਤੁਸੀਂ ਵੈਲਡਿੰਗ ਕਰ ਲੈਂਦੇ ਹੋ ਕਿੱਥੋਂ ਸ਼ੌਂਕ ਪਿਆ ਬੇਟਾ ਮਤਲਬ ਡਰ ਨਹੀਂ ਲੱਗਿਆ ਚਲੋ ਪਾਪਾ ਦਾ ਕੰਮ ਕਰ ਸੀਗਾ ਨਾ ਅਤੇ ਕਿਵੇਂ ਸ਼ੌਂਕ ਪਿਆ ਕੀ ਆਇਆ ਮਨ ਦੇ ਵਿੱਚ ਕਿ ਮੈਂ ਵੀ ਕਰਨਾ ਵਾ ਮੇਰਾ ਦਿਲ ਕਰ ਪਿਆ ਵੀ ਹੈ ਨਾ ਪਾਪਾ ਨੂੰ ਮੈਂ ਵੈਲਡਿੰਗ ਕਰਦੇ ਦੇਖ ਸੀਗੀ ਜਦੋਂ ਮੇਰਾ ਮਨ ਕਰਦਾ ਸੀਗਾ ਵੀ ਮੈਂ ਵੀ ਕਰਾਂ ਤਾਂ ਮੇਰਾ ਐਵੇਂ ਸ਼ੌਂਕ ਉੱਠ ਪਿਆ ਵੀ ਮੈਂ ਵੀ ਕਰਨਾ ਹੈਗਾ 9 ਸਾਲ ਦੀ ਉਮਰ ਹੈ ਨਾ ਤੁਹਾਡੀ ਸਹੀ ਕਹਿ ਰਹੀ ਹਾਂ ਮੈਂ ਹਾਂ ਅਤੇ 9 ਸਾਲ ਦੀ ਉਮਰ ਦੇ ਬੱਚੇ ਨੂੰ ਤਾਂ ਕੁਛ ਪਤਾ ਹੀ ਨਹੀਂ ਹੁੰਦਾ ਜਾਂ ਫਿਰ ਕਹਿ ਸਕਦੇ ਹਾਂ ਕਿ ਸੋਫਟ ਸੋਫਟ ਹੱਥ ਨੇ ਹੱਥ ਦਿਖਾਓ ਮੈਂ ਕਹਿੰਦੀ ਹਾਂ ਦੇਖੋ ਸੋਫਟ ਸੋਫਟ ਹੱਥ ਨੇ ਮਹਿੰਦੀ ਲੱਗੀ ਹੋਈ ਹੱਥਾਂ 'ਤੇ ਅਤੇ ਪਿਆਰੇ ਪਿਆਰੇ ਹੱਥ ਨੇ ਮੰਮਾ ਕਹਿੰਦੇ ਹੋਣਗੇ ਕਿ ਕੁ
कुड़िया मतलब तू पढ़ लै या फिर तू होर कोई गुड्डियां पटोले कह सकते हैं आप है ना, ये चीज़ा ना खेड लै, पर देख सकते हो लोहा चला रहे हो तुसी, क्या बात है। कि कदों शौक पिया, किन्नी उम्र सी उदों? उदों मेरी 8 साल की उम्र सी जब मेरा शौक उठ पिया सी। अच्छा, की कहा पापा ने? मैंने पापा ने कहा पापा मैंने भी सीखना जैसे तुसी कर दोगे, मेरा भी मन करता भी थोड़े नाल करन दा वेल्डिंग। पापा ने कहा नहीं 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 तू नहीं करना? पापा ने कहा रहेगा भी तू हजे छोटी हैगी भी जो तू 9 साल की होगी मैं तेनों उदो सिखावगा। अच्छा, उदो सिखाएंगे। तो किन्ने टाइम दे विच फिर सीख लिया सी जोया ने? मैंने 1 महीने विच सीख लिया सी। साल च ਕਿਵੇਂ ਡਰ ਨਹੀਂ ਲੱਗਦਾ ਜਦੋਂ ਇੱਕ ਹੁੰਦਾ ਕਿ ਮੰਮਾ ਨੇ ਮਨਾ ਕੀਤਾ ਸੀਗਾ ਕਿ ਮੰਮਾ ਵੀ ਕਹਿੰਦੇ ਸੀ ਸਿੱਖ ਲੈ ਜੋਇਆ? ਮੰਮਾ ਨੇ ਪਾਪਾ ਨੂੰ ਬਹੁਤ ਕਿਹਾ ਵੀ ਨਾ ਰਹਿਣ ਦਿਓ ਜਵਾਕੜੀ ਹੈ, ਲੇਕਿਨ ਪਾਪਾ ਨੇ ਕਿਹਾ ਵੀ ਨਹੀਂ ਚੱਲ ਮਨ ਕਰਦਾ ਤਾਂ ਸਿਖਾ ਵੀ ਦਿੰਦੇ ਹਾਂਗੇ। ਅੱਛਾ, ਇੱਕ ਤੁਹਾਡਾ ਵੀਰਾ ਵੀ ਹੈ ਨਾ, ਵੀਰੇ ਨੂੰ ਦੇਖ ਕੇ ਸ਼ੌਂਕ ਪੈ ਗਿਆ ਸੀ ਫਿਰ ਤੁਹਾਡਾ? ਹਾਂਜੀ, ਮੇਰੇ ਪਾਪਾ ਨੂੰ ਸਿਖਾਉਂਦੇ ਸੀ, ਮੈਂ ਵੀ ਆਪਣੇ ਪਾਪਾ ਨੂੰ ਕਿਹਾ ਵੀ ਮੈਨੂੰ ਵੀ ਸਿਖਾਓ ਅਗਰ ਮੇਰੇ ਭਰਾ ਨੂੰ ਸਿਖਾਉਂਦੇ ਆ ਤੁਸੀਂ। ਅੱਛਾ, ਮੈਂ ਕਹਿੰਦੀ ਹਾਂ ਇਕੁਆਲਿਟੀ ਦੀ ਗੱਲ ਆ ਰਹੀ ਹੋ ਕਿ ਕੁੜੀ ਮੁੰਡਾ ਕਹਿੰਦੇ ਆ ਕਿ ਬਰਾਬਰ ਨੇ, ਤਾਂ ਇੱਥੇ ਦੇਖਣ ਨੂੰ ਵੀ ਮਿਲ ਰਿਹਾ ਵਾ ਕਿ ਜਿਹੜੇ ਘਰਦੇ ਨੇ ਇੱਕ ਪਿੰਡ ਦੇ ਵਿੱਚ ਰਹਿੰਦੇ ਹੋਏ ਵੀ ਉਹ ਕੁੜੀ ਨੂੰ ਅੱਗੇ ਵਧਾ ਰਹੇ ਨੇ, ਬਹੁਤ ਚੰਗੀ ਗੱਲ ਹੈ। ਅੱਛਾ ਜੋਇਆ, ਮੈਨੂੰ ਇਹ ਦੱਸੋ ਕਿਹੜੀ ਕਲਾਸ 'ਚ ਪੜ੍ਹਦੇ ਹੋ? ਮੈਂ 4th ਕਲਾਸ 'ਚ ਪੜ੍ਹਦੀ ਹਾਂ। 4th 'ਚ ਪੜ੍ਹਾਈ 'ਚ ਕਿਵੇਂ ਹੋ ਫਿਰ ਤੁਸੀਂ? ਠੀਕ ਪੜ੍ਹਦੀ ਹਾਂ। ਵਧੀਆ ਪੜ੍ਹਦੇ ਹੋ? ਟੀਚਰਸ ਨੂੰ ਪਤਾ ਕਿ ਜੋਇਆ ਆਹ ਵੀ ਕੰਮ ਕਰਦੀ ਹੈ? ਹਾਂਜੀ, ਉਹਨਾਂ ਨੂੰ ਵੀ ਪਤਾ ਹੈ। ਅੱਛਾ, ਕੀ ਬਾਤ ਹੈ, ਫਿਰ ਪ੍ਰੇਜ਼ ਹੁੰਦੀ ਹੋਏਗੀ ਤੁਹਾਡੀ। ਹਾਂਜੀ। ਅਤੇ ਫਰੈਂਡਸ ਦਾ ਕੀ ਕਹਿਣਾ? ਫਰੈਂਡਸ ਨਹੀਂ ਕਹਿੰਦੀਆਂ ਜੋਇਆ ਯਾਰ ਤੂੰ ਕਿੱਥੇ ਪੈ ਗਈ, ਕਿਹੜੇ ਕੰਮਾਂ 'ਚ ਪੈ ਗਈ? ਮੈਂ ਉਹਨਾਂ ਨੂੰ ਕਹਿੰਦੀ ਹਾਂ ਵੀ ਤੁਸੀਂ ਜੋ ਮਰਜ਼ੀ ਬੋਲਣਾ ਬੋਲੋ, ਮੈਂ ਤਾਂ ਆਪਣਾ ਹਨਾ ਡੈਡੀ ਨਾਲ ਕਰਾਂਗੀ। ਅੱਛਾ, ਫਾਦਰ ਸਾਹਿਬ ਵੀ ਮੌਜੂਦ ਨੇ, ਆ ਜਾਓ ਵੀਰ ਜੀ, ਗੱਲਾਂ ਬਾਤਾਂ ਕਰਦੇ ਹਾਂ। ਸਤਿ ਸ਼੍ਰੀ ਅਕਾਲ, ਸਿੱਤਾ ਕਿਵੇਂ ਨੇ? ਬਹੁਤ ਵਧੀਆ। ਕੀ ਨਾਮ ਆਪਣਾ? ਸੋਨੀ ਖਾਨ ਜੀ। ਅੱਛਾ ਵੀਰ ਜੀ, ਮੈਂ ਕਹਿੰਦੀ ਹਾਂ ਕਿ ਕੁੜੀ ਦੀ ਤਾਂ ਮੈਂ ਕਹਿੰਦੀ ਹਿੰਮਤ ਹੀ ਬਹੁਤ ਹੈ, ਕਹਿੰਦੀ ਕਿ ਮੈਂ ਸਿੱਖਣਾ, ਅਤੇ ਤੁਸੀਂ ਵੀ ਸਿਖਾ ਰਹੇ ਹੋ, ਕੀ ਆਇਆ ਸੀ ਤੁਹਾਡੇ ਮਨ 'ਚ? ਇਹ ਇੱਦਾਂ ਜੀ, ਥੋੜ੍ਹੀ ਜਿਹੀ ਤੁਹਾਨੂੰ ਪਤਾ ਇਹਦਾ ਵੀਰਾ ਵੀ ਕਰਦਾ ਹੈਗਾ, ਤੁਹਾਨੂੰ ਪਤਾ ਹੋਣਾ ਨਿਊਜ਼ ਚੱਲ ਰਹੀ, ਉਹਨੇ ਗੱਡੀ ਵੀ ਤਿਆਰ ਕਰੀ ਹੈਗੀ, ਉਹਨੂੰ ਦੇਖ ਕੇ ਥੋੜ੍ਹਾ ਜਿਹਾ ਇਹਨੂੰ ਵੀ ਸ਼ੌਂਕ ਉੱਠਿਆ ਵੀ ਆਪਾਂ ਵੀ ਸਿੱਖਣਾ, ਆਪਾਂ ਵੀ ਕਰਨਾ ਹੈਗਾ, ਥੋੜ੍ਹੇ ਚਿਰ ਤਾਂ ਮੈਂ ਟਾਲਦਾ ਰਿਹਾ ਵੀ ਰਹਿਣ ਦੇ। ਫਿਰ ਇਹਦੀ ਮੰਮਾ ਨੇ ਵੀ ਕਿਹਾ ਵੀ ਨਹੀਂ ਅੱਖਾਂ ਖਰਾਬ ਹੋ ਜਾਣਗੀਆਂ, ਫਿਰ ਇਹ ਜਦੋਂ ਹੁਣ ਨਹੀਂ ਹਟੀ ਹੈਗੀ, ਫਿਰ ਮੈਂ ਕਿਹਾ ਚੱਲ ਸਿਖਾ ਹੀ ਦਿੰਦੇ ਹਾਂ, ਕੁਛ ਨਹੀਂ ਹੁੰਦਾ, ਮੈਂ ਸਿਖਾ ਦਿੰਦੇ ਹਾਂਗੇ, ਤਾਂ ਨਾਲੇ ਇੱਦਾਂ ਨਾ ਨਾਲੇ ਧੀਆਂ ਕਿਹੜਾ ਕਿਸੇ ਨਾਲੋਂ ਘੱਟ ਨੇਗੀਆਂ। ਮਿਸਾਲ ਪੇਸ਼ ਕਰ ਰਹੇ ਹੋ ਕਿ ਮੁੰਡਾ ਜੇ ਕਰ ਰਹੇ ਹੋ ਤਾਂ ਕੁੜੀ ਵੀ ਬਰਾਬਰ ਕਰੀ, ਔਰ ਇੰਨੀ ਪਿਆਰੀ ਬੇਟੀ ਹੈ ਤੁਹਾਡੀ, ਭੋਲੇ ਭੋਲੇ ਹੱਥ ਨੇ ਹੈ ਨਾ, ਅਤੇ ਇੱਕ ਵਾਰ ਮਨ 'ਚ ਆਇਆ ਤਾਂ ਹੋਣਾ ਕਿ ਜੋਇਆ ਕਿਹੜੇ ਕੰਮਾਂ 'ਚ ਪੈ ਰਹੀ ਹੈ ਜਾਂ ਕੁਛ? ਨਹੀਂ, ਅਸੀਂ ਕਿ ਨਾਮ ਬਣਾਊਗੀ। ਹਾਂ, ਨਾਮ ਬਣਾਊਗੀ, ਇੱਕ ਇਹ ਚੈਲੇਂਜ ਦੀ ਗੱਲ ਕਰਦੇ ਨੇ, ਜਦੋਂ ਚੈਲੇਂਜ ਦੀ ਗੱਲ ਕਰਦੇ ਮੈਂ ਕਿਹਾ ਫਿਰ ਤੂੰ ਕਰ ਲੈ। ਭਾਅ ਜੀ ਕਿੰਨਾ ਪੜ੍ਹੇ ਹੁੰਦੇ ਤੁਸੀਂ? ਮੈਂ ਤਾਂ ਬੰਬੇ ਤੱਕ ਪੜ੍ਹਿਆ ਹੋਇਆ ਜੀ। ਮੈਂ 10 ਪਾਸ। ਬਹੁਤ ਚੰਗੀ ਗੱਲ ਹੈ, ਤਾਂ ਵੀ ਕਹਿੰਦੇ ਕਿ ਇੰਨੇ ਪੜ੍ਹੇ ਲਿਖੇ ਵੀ ਨਹੀਂ ਆਹ ਚੀਜ਼ਾਂ ਸੋਚਦੇ ਜਿਹੜੀ ਤੁਸੀਂ ਸੋਚੀ ਹੋਈ ਹੈ, ਬਹੁਤ ਖੂਬ ਹੈ। ਅੱਛਾ ਜੋਇਆ, ਪਾਪਾ ਦਾ ਕਹਿਣਾ ਵਾ ਕਿ ਕੁੜੀ ਨੇ ਬਾਰ ਬਾਰ ਮਤਲਬ ਰੱਟ ਲਾਈ ਰੱਖੀ ਕਿ ਮੈਂ ਸਿੱਖਣਾ ਹੀ ਸਿੱਖਣਾ, ਸਿੱਖਣਾ ਹੀ ਸਿੱਖਣਾ, ਇੱਧਰ ਕਿਉਂ ਮਜ਼ਾ ਆ ਰਿਹਾ ਸੀ ਦੇਖਣ 'ਚ? ਦੇਖਦੇ ਤਾਂ ਹੋਵੋਗੇ ਨਾ ਜਦੋਂ ਤੁਸੀਂ ਇੱਥੇ ਆਉਂਦੇ ਹੋਵੋਗੇ, ਕੀ ਲੱਗਦਾ ਸੀਗਾ ਤੁਹਾਨੂੰ? ਮੈਨੂੰ ਵੀ ਵਧੀਆ ਲੱਗਦਾ ਸੀਗਾ ਵੀ ਮੈਂ ਵੀ ਸਿੱਖਾਂ ਅਗਰ ਪਾਪਾ ਕਰਦੇ ਨੇ, ਮੇਰੇ ਬ੍ਰਦਰ ਕਰਦਾ। ਅੱਛਾ, ਫਿਰ ਮੈਨੂੰ ਇੱਕ ਦਿਖਾਓ ਕਿਵੇਂ ਚਲਾਉਂਦੇ ਨੇ, ਕਹਿੰਦੇ ਕੀ ਇਹਨਾਂ ਨੂੰ? ਸਾਡੇ ਵਰਗੇ ਨੂੰ ਤਾਂ ਡਰ ਹੀ ਲੱਗੇ, ਦੇਖ ਸਕਦੇ ਹੋ, ਓਹੋ ਕਿਆ ਬਾਤ ਹੈ, ਕਹਿੰਦੇ ਦੇਖੀ ਤਾਂ ਨਹੀਂ ਹੁੰਦਾ। ਦਰਸ਼ਕੋ ਦੇਖ ਰਹੇ ਹੋ ਤੁਸੀਂ ਕਿੰਨੀ ਬਖੂਬੀ ਤਰ੍ਹਾਂ ਉਹ ਚਲਾ ਰਹੀ ਹੈ ਜਿਵੇਂ ਪ੍ਰੋਫੈਸ਼ਨਲ ਹੁੰਦੀ ਹੈ, ਕਿਆ ਬਾਤ ਹੈ। ਫਾਦਰ ਸਾਹਿਬ ਨੇ ਉਹਨੂੰ ਸਿਖਾਇਆ ਅਤੇ ਕਹਿੰਦੀ ਮਹੀਨੇ ਦੇ ਵਿੱਚ ਜਿਹੜੀ ਆਹ ਚੀਜ਼ ਹੈ ਉਹਨੇ ਤਿਆਰ ਕਰ ਦਿੱਤੀ, ਸਾਡੇ ਵਰਗਾ ਜਿਹੜਾ ਉਹ ਡਰਦਾ ਵੈ, ਕਿਆ ਬਾਤ ਹੈ ਜੋਇਆ। ਅੱਛਾ, ਕਹਿੰਦੇ ਕੀ ਜੋਇਆ ਇਹਨੂੰ? ਇਹਨੂੰ ਕੀ ਕਹਿੰਦੇ ਪਹਿਲਾਂ ਇਹ ਦੱਸੋ? ਇਹਨੂੰ ਹੈਲਮਰ। ਹੈਲਮਰ, ਓਕੇ। ਐਂਡ ਦਿਸ ਵਨ? ਹੋਲਡਰ। ਓਕੇ, ਅਤੇ ਆਹ ਚੀਜ਼ਾਂ ਜਿਹੜੀਆਂ ਨੇ, ਤੁਹਾਨੂੰ ਡਰ ਨਹੀਂ ਲੱਗਦਾ? ਇੰਨੀ ਚਿੰਗਿਆਰੀ ਅੱਗ ਦੀ ਗੱਲ ਹੋ ਰਹੀ ਹੈ, ਮਤਲਬ ਡਰ ਨਹੀਂ ਲੱਗਦਾ? ਨਹੀਂ, ਡਰ ਨਹੀਂ ਲੱਗਦਾ। ਨਹੀਂ ਲੱਗਦਾ ਨਾ। ਅੱਛਾ, ਹੋਰ ਕੀ ਸਿੱਖਣਾ ਅੱਗੇ ਫਿਰ? ਅੱਛਾ, ਆਹ ਕਿੰਨੇ ਪ੍ਰਕਾਰ ਦੀ ਹੁੰਦੀ ਹੈ? ਪਾਪਾ ਦਾ ਕੁਐਸਚਨ ਹੈ ਇਹ, ਦੱਸੋ। ਇਹ ਹੁੰਦੀ ਹੈਗੀ, ਇੱਕ ਤਾਂ ਹੁੰਦੀ ਹੈ ਆਪਣੀ 10 ਨੰਬਰ ਰਾੜ, ਉਹ ਹੁੰਦੀ ਹੈ ਡੇਲੀ ਕੰਮ ਕਰਨ ਦੇ ਆ ਡੈਡੀ। ਇੱਕ ਹੁੰਦੀ ਹੈ 12 ਨੰਬਰ ਰਾੜ, ਉਹ ਬਰੀਕੀ ਕੰਮ ਕਰਨ ਵਾਸਤੇ। ਇੱਕ ਆ ਹੁੰਦੀ ਹੈ 8 ਨੰਬਰ ਰਾੜ, ਉਹ ਮੋਟਾ ਕੰਮ ਕਰਨ ਵਾਸਤੇ। ਜੀ, ਕੁੜੀ ਨੂੰ ਪੂਰੀ ਨੌਲੇਜ ਹੈ। ਅੱਛਾ ਜੋਇਆ, ਅੱਗੇ ਕੀ ਸਿੱਖਣਾ ਹੈ? ਆਹ ਚੀਜ਼ ਤੁਹਾਨੂੰ ਚਲੋ ਪਤਾ ਲੱਗ ਗਈ, ਅਤੇ ਇਹਦੇ ਵਿੱਚ ਹੋਰ ਕੀ ਚੀਜ਼ਾਂ ਹੁੰਦੀਆਂ ਨੇ ਉਹ ਵੀ ਦੱਸੋ। ਫੀਤੇ ਦਾ ਵੀ ਦੱਸੋ। ਇੰਚ ਫੀਤੇ ਦਾ ਵੀ ਹੁੰਦਾ 25 mm ਦਾ 1 ਇੰਚ, 1 ਇੰਚ ਦੇ ਵਿੱਚ 8 ਸੂਤ, 12 ਇੰਚ ਦੇ ਵਿੱਚ
12 इंच ਦੇ ਵਿੱਚ ਹੁੰਦੇ ਆਪਣੇ 1 ਫੁੱਟ 120 ਇੰਚ ਦੇ ਵਿੱਚ ਹੁੰਦੇ 10 ਫੁੱਟ 120 ਫੁੱਟ ਦੇ ਵਿੱਚ 10 ਫੁੱਟ ਕੀ ਬਾਤ ਹੈ ਦਰਸ਼ਕੋ ਦੇਖ ਸਕਦੇ ਪੂਰੀ ਨੌਲੇਜ ਹੈ ਵੀਰ ਜੀ ਬਹੁਤ ਵਧੀਆ ਗੱਲ ਹੈ ਤੁਸੀਂ ਇੰਨੇ ਸਿਖਾਈ ਹੋਈ ਹੈ ਇੱਕ ਜੋਇਆ ਨਾ ਗੱਲ ਕਰਦੀ ਕਿਸੇ ਚੈਲੰਜ ਤੇ ਆਪਾਂ ਉਹਦੇ ਤੋਂ ਹੀ ਪੁੱਛਦੇ ਹਾਂ ਕੀ ਚੈਲੰਜ ਦੇਣਾ ਚਾਹੁੰਦੇ ਹੋ ਤੇ ਕਿਹਨੂੰ ਦੇਣਾ ਚਾਹੁੰਦੇ ਹੋ ਮੈਂ ਬ੍ਰਾਊਨ ਕੁੜੀਆਂ ਨੂੰ ਚੈਲੰਜ ਦੇਣਾ ਚਾਹੁੰਦੀ ਹਾਂ ਕਿਉਂ ਕਿਉਂਕਿ ਉਹ ਵੀ ਕੰਮ ਕਰਦੀਆਂ ਨੇ ਆਪਣੇ ਪਾਪਾ ਨਾਲ ਕੰਮ ਕਰਦੀਆਂ ਇਸ ਕਰਕੇ ਮੈਨੇ ਵੀ ਸੋਚਿਆ ਵੀ ਮੈਂ ਵੀ ਆਪਣੇ ਪਾਪਾ ਨਾਲ ਕੰਮ ਕਰਨਾ ਹੈਗਾ ਅੱਛਾ ਉਹ ਤੁਹਾਡੇ ਤੋਂ ਵੱਡੀ ਉਮਰ ਦੀਆਂ ਨੇ ਉਹਨਾਂ ਨੂੰ ਕੀ ਕਹਿਣਾ ਚਾਹੁੰਦੇ ਆ ਦੀਦੀ ਅਗਰ ਤੁਹਾਡੀ ਵੀਡੀਓਜ਼ ਦੇਖ ਰਹੇ ਹੋਣ ਕੀ ਕਹੋਗੇ ਉਹਨਾਂ ਨੂੰ ਮੈਂ ਉਹਨਾਂ ਨੂੰ ਕਹੂੰਗੀ ਵੀ ਮੈਨੂੰ ਵੀ ਮਿਲੋ ਤੁਹਾਨੂੰ ਵੀ ਮਿਲਣ ਅੱਛਾ ਜਜ਼ਬਾ ਮੈਂ ਕਹਿੰਦੀ ਉਹਨਾਂ ਨੂੰ ਦੇਖ ਕੇ ਆਇਆ ਸੀ ਕਿ ਨਹੀਂ ਉਸ ਤੋਂ ਪਹਿਲਾਂ ਤੋਂ ਕਰ ਰਹੇ ਸੀਗੇ ਉਸ ਤੋਂ ਪਹਿਲਾਂ ਤੋਂ ਅੱਛਾ ਉਸ ਤੋਂ ਪਹਿਲਾਂ ਤੋਂ ਕਰ ਰਹੇ ਸੀਗੇ ਫਿਰ ਤਾਂ ਜ਼ੋਇਆ ਜਿਹੜੀ ਹੈ ਮੈਂ ਕਹਿੰਦੀ ਹਾਂ ਲੁਕੀ ਪਈ ਸੀਗੀ ਤੇ ਸਾਨੂੰ ਮਿਲ ਗਈ ਦਰਸ਼ਕੋ ਦੇਖੋ ਮੈਂ ਕਹਿੰਦੀ ਹਾਂ ਵਿੱਚ ਨੰਬਰ ਵੀ ਦੇਵਾਂਗੇ ਜ਼ਰੂਰ ਤੁਸੀਂ ਇਹਨਾਂ ਨਾਲ ਮੈਂ ਕਹਾਂਗੀ ਜਿਹੜੀਆਂ ਬ੍ਰਾਊਨ ਕੁੜੀਆਂ ਨੇ ਉਹ ਵੇਖ ਰਹੀਆਂ ਹੋਣਗੀਆਂ ਕੁੜੀ ਨਾਲ ਜ਼ਰੂਰ ਗੱਲਬਾਤ ਕਰਨ ਇਹਦਾ ਹੌਸਲਾ ਜਿਹੜਾ ਹੋਰ ਵਧਾਉਣ ਅੱਛਾ ਵੀਰ ਜੀ ਸਮਾਜ ਦੀ ਗੱਲ ਕਰ ਲਈਏ ਰਿਸ਼ਤੇਦਾਰ ਹੁੰਦੇ ਨੇ ਦੋਸਤ ਮਿੱਤਰ ਹੋਣਗੇ ਕਦੇ ਕਿਹਾ ਉਹਨਾਂ ਨੇ ਕਿ ਯਾਰ ਕਿਹੜੇ ਕੰਮੀ ਪਾਤਾ ਕੁੜੀ ਨੂੰ ਹਾਂ ਆਉਂਦੇ ਰਹਿੰਦੇ ਨੇ ਤਕਰੀਬਨ ਇੱਥੇ ਮੇਰੇ ਕੋਲ ਕੰਮ ਕਰਾਉਣ ਵਾਸਤੇ ਵੀ ਤੇ ਦੋਸਤ ਵੀ ਆਉਂਦੇ ਨੇ ਰਿਸ਼ਤੇਦਾਰ ਵੀ ਆਉਂਦੇ ਨੇਗੇ ਕੀ ਜਵਾਬ ਦਿੰਦੇ ਉਹਨਾਂ ਉਹ ਕਹਿੰਦੇ ਯਾਰ ਤੂੰ ਕਿਉਂ ਜਵਾਕਾਂ ਨੂੰ ਪੁੱਠੇ ਕੰਮਾਂ 'ਚ ਪਾਉਂਦਾ ਮੈਂ ਉਹਨਾਂ ਨੂੰ ਕਹਿਣਾ ਵੀ ਕੋਈ ਗੱਲ ਨਹੀਂ ਤੁਸੀਂ ਆਪਣੀ ਜਗ੍ਹਾ ਸਹੀ ਹੋ ਤੁਸੀਂ ਮਹਿੰਗੇ ਸਕੂਲਾਂ 'ਚ ਜਵਾਕਾਂ ਨੂੰ ਪੜ੍ਹਾ ਸਕਦੇ ਹੋਗੇ ਮਹਿੰਗੀ ਕੁਆਲੀਫਿਕੇਸ਼ਨ ਤੁਸੀਂ ਦੇ ਸਕਦੇ ਹੋਗੇ ਮੈਂ ਨਹੀਂ ਦੇ ਸਕਦਾ ਮੈਂ ਆਪਣੇ ਬੱਚਿਆਂ ਨੂੰ ਆਪਣੇ ਨਾਲ ਕਿੱਤੇ ਨਾਲ ਜੋੜ ਰਿਹਾਗਾ ਅੱਗੇ ਇਹਨਾਂ ਦੀ ਕਿਸਮਤ ਹੈਗੀ ਮੈਂ ਕਿੱਤੇ ਨਾਲ ਤਾਂ ਜੋੜ ਰਿਹਾ ਇਹਨਾਂ ਨੂੰ ਅੱਜ ਆਪਾਂ ਬੱਚਿਆਂ ਨੂੰ ਢਿੱਲੇ ਛੱਡ ਦਿੰਦੇ ਹੈਗੇ ਅੱਜ ਆਪਾਂ ਇਹਨੂੰ ਇੱਧਰ ਨਹੀਂ ਲਾਉਂਦੇ ਹੈਗੇ ਆਪਣੇ ਕੋਲ ਉਨੀ ਕੁਆਲੀਫਿਕੇਸ਼ਨਾਂ ਦੇਣ ਵਾਸਤੇ ਪੈਸੇ ਨਹੀਂ ਹੈਗੇ ਤਾਂ ਕੱਲ੍ਹ ਨੂੰ ਇਹ ਨਸ਼ਿਆਂ ਵੱਲ ਹੀ ਜਾਣਗੇ ਇਹਨਾਂ ਜਦੋਂ ਕੋਈ ਭਵਿੱਖ ਦਿਖੇ ਹੀ ਨਾ ਨਸ਼ਿਆਂ ਵੱਲ ਜਾਣਗੇ ਆਪਾਂ ਨਸ਼ਾ ਤਾਂ ਖਤਮ ਕਰਨਾ ਹੈਗਾ ਮਾਨ ਸਾਹਿਬ ਦੀ ਸਰਕਾਰ ਦੇਖੋ ਕਿੰਨੀ ਅਹਿਮੀਅਤ ਉਹਨਾਂ ਦੀ ਕਿੰਨਾ ਉਹ ਕਰ ਰਹੇ ਨੇ ਨਸ਼ੇ ਵਾਸਤੇ ਆਪਾਂ ਕਹਿੰਦੇ ਵੀ ਜਦੋਂ ਨਸ਼ੇ ਆਪਾਂ ਜੇ ਲੱਗਾਂਗੇ ਤਾਂ ਹੀ ਖਤਮ ਹੋਊਗਾ ਨਾ ਇਹ ਆਪਣੇ ਬੱਚਿਆਂ ਨੂੰ ਸੁਧਾਰੋ ਆਪਾਂ ਜੇ ਘਰ ਘਰ ਤੋਂ ਗੱਲ ਚੱਲੂਗੀ ਨਾ ਤਾਂ ਹੀ ਤਾਂ ਫਿਰ ਬਣੂ ਕੰਮ ਸਾਰਿਆਂ ਦਾ ਪੰਜਾਬ ਦੀ ਧੀ ਨੂੰ ਤੁਸੀਂ ਮਿੱਟੀ ਨਾਲ ਜੋੜ ਰਹੇ ਹੋ ਇੰਨਾ ਜਜ਼ਬਾ ਕਿੱਥੋਂ ਆਇਆ ਕੁਛ ਵਾਪਰਿਆ ਇੱਧਰ ਜ਼ਿੰਦਗੀ ਦੇ ਵਿੱਚ ਵਾਪਰਦੇ ਰਹਿੰਦੇ ਨੇ ਜੀ ਕੀ ਦੱਸੀਏ ਤੁਹਾਨੂੰ ਅਸੀਂ ਬਸ ਜਿਵੇਂ ਬਸ ਛੱਡੋ ਕਿੰਨੇ ਦੇਖੋ ਜੋਇਆ ਪਾਪਾ ਦੇ ਦਿਲ 'ਚ ਕਿੰਨਾ ਕੁਛ ਹੈ ਹੈ ਨਾ ਦੇਖਦੇ ਹੋ ਨਾ ਪਾਪਾ ਦਾ ਦੁੱਖ ਦਰਦ ਅਤੇ ਕਿੱਦਾਂ ਰਹਿਣਾ ਫਿਰ ਪਾਪਾ ਦੇ ਨਾਲ ਪਾਪਾ ਦੇ ਨਾਲ ਹਮੇਸ਼ਾ ਹੀ ਰਹੂੰਗੀ ਇੱਦਾਂ ਹੀ ਰਹਿਣਾ ਨਾ ਸਾਥ ਬਣਨਾ ਉਹਨਾਂ ਦਾ ਕੀ ਕਹਿਣਾ ਚਾਹੁੰਦੇ ਅੱਛਾ ਪਾਪਾ ਨੂੰ ਫਿਰ ਪਾਪਾ ਨੂੰ ਮੈਂ ਕਹਿੰਦੀ ਹੈਗੀ ਵੀ ਤੁਸੀਂ ਹਮੇਸ਼ਾ ਮੇਰੇ ਨਾਲ ਹੀ ਰਹੋ ਬਸ ਭਾਅ ਜੀ ਕਿਵੇਂ ਲੱਗਦਾ ਇੰਨੇ ਪਿਆਰ ਨਾਲ ਬੋਲਦੀ ਔਰ ਤੁਹਾਡੀ ਕੁੜੀ ਮਤਲਬ ਮੈਂ ਕਹਿੰਦੀ ਇੰਨੀ ਸਮਝ ਆ ਰਹੇ ਅੰਦਰ 9 ਸਾਲ ਦੀ ਹੈ ਅਤੇ ਤੁਹਾਡਾ ਦਰਦ ਜਿਹੜਾ ਬਖੂਬੀ ਸਮਝਦੀ ਆ ਹਾਂਜੀ ਉਹਨਾਂ ਨੂੰ ਪਤਾ ਵੀ ਅਸੀਂ ਕਿਹੜੇ ਕਿਹੜੇ ਹਾਲਾਤਾਂ 'ਚੋਂ ਲੰਘੇ ਹਾਂ ਉਹਨੂੰ ਸਾਰਾ ਪਤਾ ਬੱਚਿਆਂ ਨੂੰ ਕਿਸੇ ਟਾਈਮ ਕੋਈ ਟਾਈਮ ਇਹੋ ਜਿਹਾ ਵੀ ਸੀਗਾ ਜਦੋਂ ਅਸੀਂ ਮੰਨ ਲਓ ਕਿ ਵੱਖਰੇ ਹੋਏ ਪਰਿਵਾਰ 'ਚੋਂ ਤਾਂ ਮੈਂ ਕੀ ਦੱਸਾਂ ਕਿ ਫੀਸਾਂ ਭਰਨ ਨੂੰ ਵੀ ਪੈਸੇ ਨਹੀਂ ਸੀਗੇ ਜਦੋਂ ਮੈਂ ਵੈਲਡਿੰਗ ਦਾ ਕੰਮ ਸ਼ੁਰੂ ਕਰਿਆ ਤਾਂ ਜਿਹੜੀ ਮੇਰੀ ਵੈਲਡਿੰਗ ਦੀ ਪਹਿਲੀ ਮਸ਼ੀਨ ਪਈ ਹੈਗੀ ਮੈਂ ਕੈਮਰਾਮੈਨ ਕਹੂੰਗਾ ਦਿਖਾਓ ਮਾੜਾ ਜਿਹਾ ਨੀਚੇ ਪਈ ਆ ਵੱਡੀ ਮਸ਼ੀਨ ਹਾਂ ਵੱਡੀ ਮਸ਼ੀਨ ਪਈ ਆ ਨੀਚੇ ਤਾਂ ਇਹ ਵੀ ਮੇਰੇ ਕੋਈ ਜਾਣਕਾਰ ਨੇਗੇ ਜਿਨ੍ਹਾਂ ਕੋਲ ਮੈਂ ਕੁਛ ਟਾਈਮ ਜਾਂਦਾ ਸੀਗਾ ਕੰਮ ਕਰਦਾ ਸੀਗਾ ਉਹਨਾਂ ਨੇ ਮੈਨੂੰ ਦਿੱਤੀ ਸੀਗੀ ਕਿ ਤੂੰ ਕੰਮ ਖਾਣ ਸ਼ੁਰੂ ਕਰ ਆਪਣਾ ਤੂੰ ਹਿੰਮਤ ਨਾ ਹਾਰ ਕੋਈ ਗੱਲ ਨਹੀਂ ਤੂੰ ਕੰਮ ਸ਼ੁਰੂ ਕਰ ਉਹਨਾਂ ਨੇ ਇਹ ਮਸ਼ੀਨ ਮੈਨੂੰ ਗਿਫਟ ਮੰਨ ਲਓ ਉਧਾਰ ਮੰਨ ਲਓ ਜਿਵੇਂ ਮਰਜ਼ੀ ਮੈਨੂੰ ਇੱਦਾਂ ਦਿੱਤੀ ਸੀ ਉਹਨਾਂ ਨੇ ਪਰ ਉਹਦੇ ਬਦੌਲਤ ਆਪਾਂ ਅੱਜ ਕੱਲ੍ਹ ਜੋ ਵੀ ਹੈ ਤੁਹਾਨੂੰ ਪਤਾ ਹੀ ਆ ਹਾਂ ਪੂਰੇ ਹਾਂ ਕੰਮ ਆਪਣਾ ਚੜ੍ਹਾਈ 'ਤੇ ਕੋਈ ਇਹੀ ਜਿਹੀ ਗੱਲ ਨਹੀਂ ਹੈਗੀ ਤੁਹਾਡੀ ਕਿਰਪਾ ਹੈਗੀ ਪਰਮਾਤਮਾ ਦੀ ਕਿਰਪਾ ਜੀ ਅੱਲਾਹ ਤਾਲਾ ਦੇਣ ਵਾਲਾ ਹੈਗਾ ਉਹਦੇ ਨਾਮ ਤੋਂ ਸ਼ੁਰੂ ਕਰਿਆ ਸੀ ਆਪਾਂ ਨੇ ਉਹਦੇ ਨਾਮ ਦੇ ਨਾਲ ਹੀ ਆਪਾਂ ਅੱਜ ਇੱਥੇ ਬੈਠੇ ਹਾਂਗੇ ਅੱਛਾ ਜੋਇਆ ਮੈਂ ਕਹਿੰਦੀ ਹਾਂ ਹੁਣ ਇਹ ਦੱਸੋ ਅਗਲਾ ਕੀ ਤੁਹਾਡਾ ਪਲਾਨ ਕੀ ਆ ਕੀ ਕੀ ਸਿੱਖਣਾ ਅੱਗੇ ਇਹ ਚੀਜ਼ ਆ ਗਈ ਹੋਰ ਕੀ ਸਿੱਖਣਾ ਫਿਰ ਪਾਪਾ ਤੋਂ ਅੱਗੇ ਮੈਨੂੰ ਇੱਕ ਉੱਧਰ ਮਸ਼ੀਨ ਹੈਗੀ ਹਾਈਡ੍ਰੋਲਿਕ ਉਹ ਮੈਨੂੰ ਸਿੱਖਣੀ ਹੈ ਉਹ ਮੈਨੂੰ ਆਉਂਦੀ ਹੈਗੀ ਫਿਰ ਇੱਕ ਮੈਨੇ ਆਹ ਚੀਜ਼ ਸਿੱਖਣੀ ਹੈ ਰੇਤ ਮਸ਼ੀਨ ਇੱਕ ਮੈਨੇ ਗ੍ਰੈਂਡਰ ਚਲਾਉਣਾ ਸਿੱਖਣਾ ਹੈਗਾ ਵੀਰ ਜੀ ਮਤਲਬ ਇਹਨੂੰ ਇੰਨੀ ਸਾਰੀ ਨੌਲੇਜ ਹੈ ਜਾਂ ਕੀ ਚੀਜ਼ਾਂ ਨੇ ਸਾਨੂੰ ਵੀ ਨਹੀਂ ਇੰਨੀਆਂ ਪਤਾ ਹੋਣਗੀਆਂ ਜਿਹੜੇ ਮੈਂ ਕਹਿੰਦੀ ਇਸ ਲਾਈਨ 'ਚ ਹੋਣਗੇ ਉਹਨਾਂ ਨੂੰ ਜ਼ਰੂਰ ਸਮਝ ਆ ਰਹੀਆਂ ਹੋਣਗੀਆਂ ਬਹੁਤ ਚੰਗੀ ਗੱਲ ਹੈ ਤੁਸੀਂ ਨੌਲੇਜ ਦੇ ਰਹੇ ਹੋ ਅਤੇ ਪਰ ਬੱਚਿਆਂ ਦੇ ਅੱਗੇ ਲਈ ਕੀ ਸੋਚਿਆ ਹੋਇਆ ਜੋਇਆ ਦੀ ਜਿੱਦਾਂ ਪੜ੍ਹਾਈ ਨੂੰ ਲੈ ਕੇ ਕਰ ਲਈਏ ਜਾਂ ਫਿਰ ਜਾਂ ਇਸੇ ਲਾਈਨ 'ਚ ਉਹਨੂੰ ਰੱਖਣਾ ਚਾਹੁੰਦਾ ਮੈਂ ਜ਼ਰੂਰ ਜਾਣਨਾ ਚਾਹਾਂਗੀ ਦੇਖੋ ਜੀ ਇਹ ਕੰਮ ਦਾ ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਸਾਡਾ ਕਿੱਤਾ ਹੈਗਾ ਕਿੱਤੇ ਨਾਲ ਜੋੜ ਲਿਆ ਆਪਾਂ ਨੇ ਬੱਚਿਆਂ ਨੂੰ ਪਰ ਮੈਂ ਇਹਨੂੰ ਆਈਜ਼ ਡਾਕਟਰ ਬਣਾਉਣਾ ਹੈਗਾ ਹਾਂ ਆਈਜ਼ ਡਾਕਟਰ ਬਣਾਉਣਾ ਮੈਨੇ ਇਹਨੂੰ ਇਹ ਅੱਖਾਂ ਦਾ ਡਾਕਟਰ ਬਣ ਕੇ ਹੀ ਮੈਨੂੰ ਕਹਿ ਰਹੀ ਸੀ ਮੈਂ ਅੱਖਾਂ ਡਾਕਟਰ ਬਣਾ ਪਰ ਮੈਂ ਡਾਕਟਰ ਕਿਉਂ ਬਣਨਾ ਫਿਰ ਕਿਉਂਕਿ ਮੇਰੇ ਪਾਪਾ ਦੇ ਅੱਖਾਂ 'ਚ ਪਾਣੀ ਆ ਜਾਂਦਾ ਉਹਨਾਂ ਦੇ ਅੱਖਾਂ 'ਚ ਕਚਰਾ ਪੈ ਜਾਂਦਾ ਮੈਨੂੰ ਬਹੁਤ ਫੀਲ ਹੁੰਦਾ ਹੈਗਾ ਵੀ ਮੈਂ ਅੱਖਾਂ 'ਚ ਕਚਰਾ ਕੱਢਾਂਗੀ ਦਰਸ਼ਕੋ ਮਤਲਬ ਤੁਸੀਂ ਗੱਲਾਂ ਸੁਣ ਰਹੇ ਹੋਵੋਗੇ ਇੰਨੀਆਂ ਭਾਵੁਕ ਹੋਣ ਵਾਲੀਆਂ ਵੀ ਗੱਲਾਂ ਨੇ ਕਿ ਹਮੇਸ਼ਾ ਉਹ ਹਰ ਇੱਕ ਗੱਲ ਦਾ ਜਵਾਬ ਪਤਾ ਕੀ ਦੇ ਰਹੀ ਆ ਮੇਰੇ ਪਾਪਾ ਮੇਰੇ ਪਾਪਾ ਮੇਰੇ ਪਾਪਾ ਮਤਲਬ ਹਰ ਇੱਕ ਗੱਲ 'ਚ ਉਹਦੇ ਫਾਦਰ ਸਾਹਿਬ ਦਾ ਜ਼ਿਕਰ ਹੋ ਰਿਹਾ ਵਾ ਅਤੇ ਦੇਖ ਸਕਦੇ ਹੋ ਇੱਕ ਧੀ ਦੇ ਮਨ ਦੇ ਵਿੱਚ ਇੰਨਾ ਕੁਛ ਹੈ ਅਤੇ ਫਾਦਰ ਸਾਹਿਬ ਨੂੰ ਕਿੰਨੀ
जो अंदर हॉस्पिटल से कि बेटा होगा ये होगा, मैं कहा नहीं बेटी होनी चाहिए, जब तक वो नहीं होंगी ना उद तक बंद अकल भी नहीं आती हैगी। हाँ जब तक एक धी नहीं होंगी तक बंद अकल नहीं आती है, वो धक्के ही खाता है, ठीक है ना। जिमें कहते हैं किसी गाना सच्चा गाया गा, पुत बना जमीन धियाँ दुख बना ने गियाँ, वो सच करके दिखाया सी ने बापती ने। अच्छा जाते जाते मैं कहनी हूँ दर्शकों को कहना चाहते हो या फिर जो कुड़ियाँ अगे नहीं बच सकते हैं, कुछ गल्ला होंदिया ने अजक पता क्यों परिवार नहीं इन्नी ज़्यादा प्रॉब्लम होंगी, यानी मम्मी पापा नहीं इन्नी प्रॉब्लम होंगी, सोसाइटी करके बोलते हैं कि नहीं कुड़ी कुड़ी नहीं बहर भेजना, की मैसेज देना चाहते हो उन्होंने जाते जाते? देखो बहर जाओ, बहर जाने का तो आप काम करने वास्ते बहर जाना है, पर तरीका अपना सही होना चाहिए है, पहला नंबर तो अपना तरीका सही होना चाहिए है, अपनी क्वालिफिकेशन पूरी करके सही रस्ते सीधी तरह जाओ, डोंकी डोंकी वाले चक्कर च ना जाओ, एक नंबर से जाओ। माँ बाप को भी इदा है भी जो किसी बच्चे आप बाहर भेजते हैं एजेंट प्रॉपर चैक करके प्रॉपर वीजा सब कुछ हर एक चीज़ दो तीन जगह चैक करा के फिर ही अपने बच्चे या अपनी बेटी बाहर भेजो, यह नहीं है भी एजेंट ने कहता जी भेजो भेजो, बच्चे जंगलों से रुड़ते फिरी जाते हैं गे की कुछ होंगे, फिर बाद चो कि वीडियो आदि ने अपने को बेटियों बहर की कुछ होंगे, इदा के मुल्कों ना भेजो जिथे कि औरत की कदर नहीं हैगी, इदा के मुल्कों बिल्कुल ना अपने बच्चों भेजो। आप चीज़ा चलो सुनते हैं। अच्छा जोया की मैसेज देना चाहती अपने नाल दी तुहाडी एज दे ने जिहड़े या फिर तुहाडे मम्मी पापा वर्गे या मैं कहनी हाँ जिहड़े दर्शक देख रहे हैं कि वह भी अपने बच्चों जरूर इदा के कामों में पाउण जो करना चाहते हैं, की कहोगे फिर? मैं उन्होंने यही कहना चाहती हूँ भी जिमें कि मेरे पापा मेरे मैं अपने पापा ना काम कर दिया वो भी अपने पापा ना काम कर सीख। अच्छा फिर जो थोड़े नाल दे बच्चे होने जिन्हें की थोड़ी वर्गी एज है उन्होंने सोच में की कहोगे? उन्होंने मैं कहूँगी भी वह भी सीखन, वह भी काम करना एवं सीखन नाल नाल पढ़ाई का भी करना। अच्छा जोया के शौक की ने? मेरा जी कर रहा मैं गल्ला मारी जावा, मेरा ना मतलब गल्ला खत्म करने का मन नहीं है। ਮੈਨੂੰ ਡਰਾਇੰਗ ਦਾ ਬਹੁਤ ਸ਼ੌਂਕ ਹੈ ਅਤੇ ਬਿਊਟੀ ਪਾਰਲਰ ਦਾ ਵੀ ਬਹੁਤ ਜ਼ਿਆਦਾ, ਕੱਜਲ ਵੀ ਤਾਂ ਹੀ ਪਾਇਆ ਹੋਇਆ ਹੈ ਨਾ। ਚਲੋ ਬਹੁਤ ਵਧੀਆ, ਮੈਂ ਕਹਿੰਦੀ ਹਾਂ ਗੋਡ ਬਲੈਸ ਯੂ। ਦਰਸ਼ਕ ਵੀ ਦੇਖ ਰਹੇ ਨੇ, ਬਹੁਤ ਪਿਆਰ ਮਿਲੇਗਾ ਤੁਹਾਨੂੰ ਕਮੈਂਟਸ ਦੇ ਵਿੱਚ ਵੀ। ਦਰਸ਼ਕੋ ਉਮੀਦ ਕਰਦੀ ਹਾਂ ਵੀਡੀਓ ਚੰਗੀ ਲੱਗੀ ਹੋਏਗੀ, ਵੀਡੀਓ ਨੂੰ ਸ਼ੇਅਰ ਕਰ ਦਿਓ ਅਤੇ ਚੈਲੰਜ ਵਾਲੀ ਜਿਹੜੀ ਗੱਲ ਹੈ ਮੈਂ ਕਹਿੰਦੀ ਹਾਂ ਕੁੜੀਆਂ ਜ਼ਰੂਰ ਇਹਨਾਂ ਨਾਲ ਰਾਬਤਾ ਕਰਨ, ਕਿਸੇ ਤਰ੍ਹਾਂ ਵੀ ਗੱਲਬਾਤ ਕਰਨ, ਜੋਇਆ ਨੂੰ ਜ਼ਰੂਰ ਆਸ਼ੀਰਵਾਦ ਦੇਣ ਕਿ ਜੋ ਚਾਹੁੰਦੀ ਹੈ ਜ਼ਰੂਰ ਕਰ ਸਕੇ। ਉਮੀਦ ਕਰਦੀ ਹਾਂ ਵੀਡੀਓ ਚੰਗੀ ਲੱਗੀ ਹੋਏਗੀ, ਵੀਡੀਓ ਨੂੰ ਸ਼ੇਅਰ ਕਰ ਦਿਓ। ਬਣੇ ਰਹੋ ਪੰਜਾਬ ਨਿਊਜ਼ ਦੇ ਨਾਲ, ਧੰਨਵਾਦ।